आओ जरा पॉइंटा साहब ले चलना जिथे धन गुरु गोबिंद सिंह महाराज जी निवास करते ने। तकरीबन 22 साल की उम्र है पातशाह जी की। जाहो जलाल बहुत है मालक का। संगत हजारा ही संगत, यह नगर पॉइंटा साहब गुरु साहब ने आप इसका नींह पत्थर रखा। पॉइंटा का मतलब है पाओ, पाओ कहते हैं पैर न, जिथे पैर धर दिता जाए, जिथे चरण रखते जाए उन्हें पॉइंटा साहब कहते हैं। एक बार कह दो सपना। वाहिगुरू। इत्थे एक बड़ी बख्शी हुई सडौरे तो रूह आई है, बंदगी भी है, बचन सिद्धि भी है। जो बचन बोलते ने वो पूरा होता, क्योंकि पीर भीखण शाह जी, क्योंकि बड़ी मित्रता सी दोनों की, पीर बुद्धू शाह तो पीर भीखण शाह जी की। क्योंकि जो गोविंद राय जी आए तो सिर्फ तिन्हां नूं पता सी, एक अकाल पुरख, दूसरा मां गुजरी, तीसरे पीर भीखण शाह सन, जिन्हां नूं सतगुरां ने दर्शन दे के कहा भी असी पटना साहिब की धरती ते आ गए हाँ, आके दर्शन कर लो। मैं बंदगी दीयां गल्लां करदा, ये बंदगी वालियां दे खेड ने। असी तो खप गए संसार विच, सानू संसार ने खपा दिता। सहसा ये संसार है, सहसा की आ ये सच है, आखो सतनाम। वाहिगुरू। बेनती कर रहे असी सतकसा मरीदां दे नाल अज दर्शन करन आए ने। अंदर इच्छा ये सी, क्योंकि पीर भीखण शाह जी बहुत वड्याई करते रहते सी पातशाह जी दी, कि उस समय दे रहबर ने, अकाल पुरख रूप ने, वो ऐसा ऐसा उन्होंने सुनाते रहते सी। क्योंकि जिन्होंने देखा होवे उन्होंने फिर भुलेखा नहीं पैंदा, आखो सतनाम। वाहिगुरू। फिर एक बेनती करा, जिन्होंने देखा होवे उन्होंने कहता भुलेखा जी, भुलेखा तो उन्होंने है जिन्होंने पढ़ के सुना, आखो सतनाम। वाहिगुरू। जिन्हों का जीवन ही सच हो जाए। कहते ने घरों तो इस करके तुरे सी कि चरणों ते सीस रख के पुछांगे कि खुदा दा दीदार किवें हुंदा है। घरों इह शर्ता लैके चले सी पीर बुद्धू शाह। रस्ते विच आ के मन ने पलटा खादा। मन कहिंदा भी इह जिहड़े मेरे 700 चेले ने, मुरीद ने, ये की कहेंगे कि तुसी अजे तक परमात्मा ही नहीं देखिया, आखो सतनाम। वाहिगुरु। तुसी अजे खुदा नूं नहीं देखिया। शंका पै गई। असल बंदा कोड़ छपाउंदा ही रहिंदा 24 घंटे, आखो सतनाम। वाहिगुरु। फिर बेनती सुन, मैं भी तुहाड़े नाल ही हां। ये अपने कोड़ नूं छपाउणों हटदा नहीं, ये दसदा नहीं, ये गुणां नूं ते हाथ ते रखी फिरदा पर औगुणां नूं पड़दे विच रखदा। एक वारी कह दिओ सतनाम। वाहिगुरू। इह इदां करदा इस करके इहनूं मिलदा कख नहीं। सतगुर कहिंदे ने तूं एक गल दस दे, तूं कह दे मैं मूर्ख हाँ। इहने कहिण च की फर्क आ, तूं हैगा भी मूर्ख, आखो सतनाम। वाहिगुरू। तुसीं कहोगे इसे इन्ने सियाणे असीं बंदे हाँ, तुसीं मूर्ख कहिंदे हो, ते सतगुर कह के दसदे ने मैं मूर्ख की केतक बात है, कोट पराती तरिया रे। तूं इन्ना ही कह दे, बाकी कम मैं कर जाना। तूं तां कहिंदा मैं ब्रह्म ग्यानी हाँ, मैं तां ग्यानी हाँ, मैं ते अफलाना है। जदों नेड़े आए मन ने एक होर पलटा खादा भी ये मेरे मुरीद कहणगे तूं हिंदू पीर नूं मत्था टेकदा, मुसलमान हो के, आखो सतनाम। वाहिगुरू। बस यही मन है, इन्नू कदे कदे पातशाह मूर्ख कहंदे ने। मन मूर्ख काहे बिलाई है, क्यों चीकदा? ओहो की कहंदे, साधो क्या सानू सारयां नू साध संगत क्या बाणी ने, साधो कौन युगत अब की जाए,
साध संगत गुरु तेग बहादुर साहब कहते साधो कौन युगत अब की जाए जाते दुर्मत सगल विनाशे राम भगत मन पी जाए खोटी मत जाती रहे। इन्हों तक सानू तो कदे लगा ही नहीं भी साड़ी मत खोटी है लगा मैनू तो लगा नहीं अजे तक 80 साल की उम्र से इन्हू लगना भी नहीं इन्हू लगता भी जिस दिन इन्हू पता लग गया ਇਹਦੀ ਮਤ ਖੋਟੀ ਆ ਤਦ ਜਾ ਕੇ ਇਹਨੇ ਅਰਦਾਸ ਕਰਨੀ ਹੈ ਪਾਤਸ਼ਾਹ ਮਤ ਥੋੜੀ ਸੇਵ ਗਵਾਈ ਹੈ ਥੋੜੀ ਮਤ ਹੈ ਦਾਤਾ ਇਸ ਕਰਕੇ ਸਮਝ ਨਹੀਂ ਆਉਂਦਾ ਤੇ ਕਹਿੰਦੇ ਜਦੋਂ ਦਰਸ਼ਨ ਕਰਨ ਅੰਦਰ ਆਏ ਜਿੱਥੇ ਪਾਤਸ਼ਾਹ ਵਿਰਾਜਮਾਨ ਸਨ ਮੱਥਾ ਟੇਕਣ ਦੀ ਬਜਾਏ ਹੱਥ ਵਟਾਇਆ ਇੱਕ ਵਾਰੀ ਕਹਿ ਦਿਓ ਸਤਨਾਮ ਵਾਹਿਗੁਰੂ ਇਹਨੂੰ ਮੁਸਲਮਾਨ ਵੀਰ ਬੋਸਾ ਕਹਿੰਦੇ ਨੇ ਹੱਥ ਮਿਲਾਉਣਾ ਸਤਿਗੁਰ ਜਾਣਦੇ ਸੀ ਅੰਤਰਜਾਮੀ ਤੋਂ ਕੀ ਖੁੱਜਿਆ ਪਾਤਸ਼ਾਹ ਜੀ ਆਪਣੇ ਸਿੰਘਾਸਣ ਤੋਂ ਉਤਰੇ ਨੇ ਅਤੇ ਪੀਰ ਬੁੱਧੂ ਸ਼ਾਹ ਜੀ ਨੂੰ ਕਲਵੱਕੜੀ 'ਚ ਲੈ ਲਿਆ ਸੁਰਤ ਜ਼ਰਾ ਉੱਥੇ ਲਿਜਾਣੀ ਸੁਰਤ ਨੂੰ ਉੱਥੇ ਲਿਜਾਣਾ ਗੱਲ ਤਾਂ ਸਮਝ ਆਉਣੀ ਹੈ ਨਹੀਂ ਤਾਂ ਇਹ ਤਾਂ ਖਿਲ ਰਿਹਾ ਪਿਆ ਵਿਚਾਰਾ ਬੈਠਾ ਇੱਥੇ ਆ ਸੁਰਤ ਕਰ 'ਚ ਆ ਪੱਲੇ ਕੀ ਪਵੇ ਇਹ ਤਾਂ ਆਪ ਹੀ ਹਾਜ਼ਰ ਨਹੀਂ ਗੈਰ ਹਾਜ਼ਰ ਆ ਵਿਚਾਰਾ ਕਹਿੰਦੇ ਨੇ ਸਤਿਗੁਰ ਜੀ ਨੇ ਸਿੰਘਾਸਣ ਤੋਂ ਉਤਰੇ ਨੇ ਅਤੇ ਗਲਵੱਕੜੀ ਵਿੱਚ ਲੈ ਲਿਆ ਕਹਿੰਦੇ ਨੇ ਪਿਆਰੇ ਜੀ ਬੜੀ ਦੇਰ ਤੋਂ ਆਪ ਜੀ ਦੇ ਦਰਸ਼ਨਾਂ ਦੀ ਪਿਆਸ ਸੀ ਆਖੋ ਸਤਨਾਮ ਵਾਹਿਗੁਰੂ ਅਸਲ 'ਚ ਜਿਹੜਾ ਪੂਰਨ ਹੈ ਨਾ ਉਸਨੂੰ ਕੋਈ ਫਰਕ ਨਹੀਂ ਪੈਂਦਾ ਪਰ ਅਧੂਰੇ ਦੇ ਅੰਦਰ ਇੱਕ ਭੁੱਖ ਰਹਿੰਦੀ ਆ ਵੀ ਮੈਨੂੰ ਬੱਲੇ ਬੱਲੇ ਮੇਰੀ ਹੋ ਜਾਏ ਆਖੋ ਸਤਨਾਮ ਵਾਹਿਗੁਰੂ ਪਰ ਕਾਲਾ ਹੈ ਮਨ ਇਸ ਪੀਰ ਬੁੱਧੂ ਸ਼ਾਹ ਜੀ ਗਲਵੱਕੜੀ 'ਚ ਲੈ ਕੇ ਪਾਤਸ਼ਾਹ ਜੀ ਨੇ ਸਿੰਘਾਸਣ 'ਤੇ ਬਰਾਬਰ ਬਿਠਾ ਲਿਆ ਪੀਰ ਬੁੱਧੂ ਸ਼ਾਹ ਜੀ ਨੂੰ ਜਿਸ ਵੇਲੇ ਬਿਠਾਇਆ ਹੁਣ ਮਨ ਕਾਲਾ ਹੈ ਪੀਰ ਜੀ ਦਾ ਪੁੱਛਦੇ ਨੇ ਕਿਵੇਂ ਦਰਸ਼ਨ ਹੁੰਦੇ ਨੇ ਖੁਦਾ ਦੇ ਕਿਵੇਂ ਮਿਲਾਪ ਹੋਏ ਖੁਦਾ ਦਾ ਤੇ ਸਤਿਗੁਰ ਕਹਿੰਦੇ ਜਿਵੇਂ ਦਿਨ ਤੇ ਰਾਤ ਮਿਲਦੇ ਨੇ ਆਖੋ ਸਤਨਾਮ ਵਾਹਿਗੁਰੂ ਜਿਵੇਂ ਰਾਤ ਤੇ ਦਿਨ ਮਿਲਦੇ ਨੇ ਇਵੇਂ ਮਨ ਵਿੱਚ ਫਿਰ ਸ਼ੱਕ ਆਈ ਕਿਉਂਕਿ ਬੁੱਧੀ ਜਿਹੜੀ ਹੈ ਇੰਨੀ ਕੁ ਹੈ ਨਿੱਕੀ ਜੀ ਹੁਣ ਮਨ ਵਿੱਚ ਹੈ ਵੀ ਮਿਲਾਪ ਤਾਂ ਦੋਵਾਂ ਦੇ ਵਿੱਚ ਹੁੰਦਾ ਦੋਵਾਂ ਦੇ ਵਿੱਚ ਮਿਲਾਪ ਹੁੰਦਾ ਜਦ ਰਾਤ ਹੁੰਦੀ ਤੇ ਦਿਨ ਨਹੀਂ ਹੁੰਦਾ ਜਦ ਦਿਨ ਹੁੰਦਾ ਤੇ ਰਾਤ ਨਹੀਂ ਹੁੰਦੀ ਇਹ ਮਿਲਾਪ ਕਿਵੇਂ ਹੋਇਆ ਆਖੋ ਸਤਨਾਮ ਵਾਹਿਗੁਰੂ ਕਿਵੇਂ ਮਿਲਾਪ ਹੋਇਆ ਕਾਲੀ ਵਿੱਚ ਪੁੱਛਿਆ ਪੀਰ ਜੀ ਮਿਲਾਪ ਤਾਂ ਦੋਵਾਂ ਦੇ ਵਿੱਚ ਹੁੰਦਾ ਇਹ ਤਾਂ ਇੱਕ ਹੀ ਦਿਸਦਾ ਮੇਰੇ ਪਾਤਸ਼ਾਹ ਕਹਿੰਦੇ ਨੇ ਮਿਲਾਪ ਤਾਂ ਕਹਿੰਦੇ ਹੀ ਉਹਨੂੰ ਇੱਕੋ ਹੀ ਵਜੇ ਦੂਜਾ ਬਾਕੀ ਰਹੇ ਨਾ ਆਖੋ ਸਤਨਾਮ ਵਾਹਿਗੁਰੂ ਇਹ ਬਚਾਉਂਦਾ ਰਹਿੰਦਾ ਸਦਾ ਜ਼ਿੰਦਗੀ 'ਚ ਆਪਣੇ ਆਪ ਨੂੰ ਇਸ ਕਰਕੇ ਇਹਨੂੰ ਮਿਲਦਾ ਕੱਖ ਨਹੀਂ ਇਹਨੂੰ ਮਿਟਣਾ ਪੈਣਾ ਦੋ 'ਚੋਂ ਇੱਕ ਹੀ ਰਹਿੰਦਾ ਜਦੋਂ ਮਿਲਾਪ ਹੁੰਦਾ ਉਹ ਜਿਹੜਾ ਪੀਰ ਸੀ ਉਹ ਤਾਂ ਡਿੱਗ ਪਿਆ ਅੰਦਰ ਉਹ ਤੇ ਜਾਂਦਾ ਰਿਹਾ ਅੰਦਰ ਹੁਣ ਸ਼ਰਧਾਵਾਨ ਸਿੱਖ ਆ ਗਿਆ ਬੇਨਤੀ ਕੀਤੀ ਇਹ ਮਿਲਾਪ ਕਿਵੇਂ ਹੋ ਸਕਦਾ ਸਤਿਗੁਰ ਕਹਿਣ ਲੱਗੇ ਕਿਸੇ ਪੂਰਨ ਪੁਰਖ ਦਾ ਕਿਤੇ ਦੀਦਾਰ ਹੋ ਜਾਏ ਕਹਿੰਦੇ ਮਹਾਰਾਜ ਫਿਰ ਕੀ ਹੋਏਗਾ ਕਹਿੰਦੇ ਫਿਰ ਉਹਦੇ ਬਚਨ ਸੁਣੇ ਮਹਾਰਾਜ ਫਿਰ ਕੀ ਹੋਊ ਕਹਿੰਦੇ ਉਸਦੇ ਬਚਨ ਸੁਣ ਕੇ ਫਿਰ ਬਚਨ ਕਮਾਵੇ ਆਖੋ ਸਤਨਾਮ ਵਾਹਿਗੁਰੂ ਫਿਰ ਉਹਨਾਂ ਦੇ ਬਚਨ ਕੋਈ ਕਮਾਵੇ ਮਹਾਰਾਜ ਸੰਸਾਰ ਤੇ ਮੈਨੂੰ ਪੀਰ ਕਹਿੰਦਾ ਲੋਕੀ ਭੇਖ ਦੇਖ ਕੇ ਕਹਿੰਦੇ ਨੇ ਫਕੀਰ ਨੇ ਸਾਧੂ ਨੇ ਸੰਤ ਨੇ ਮਹਾਰਾਜ ਮੈਂ ਤੇ ਔਗਣਾਂ ਦਾ ਭਰਿਆ ਹੋਇਆ ਹਾਂ ਕੀ ਕਰਨਾ ਪਏਗਾ ਪੂਰਨ ਪੁਰਖ ਕੋਲ ਜਾ ਕੇ ਸਤਿਗੁਰ ਕਹਿੰਦੇ ਫਿਰ ਉਸਨੂੰ ਤਨ ਮਨ ਧਨ ਅਰਪਣ ਕਰਨਾ ਪਏਗਾ ਪਾਤਸ਼ਾਹ ਜੀ ਫਿਰ ਕੀ ਕਰਨਾ ਪਏਗਾ
ਪਹਿਲਾਂ ਤਾਂ ਇੱਥੇ ਤੱਕ ਹੀ ਆ ਨਾ, ਤਨ ਮਨ ਧਨ ਅਰਪਣ ਕਰ, ਆਖੋ ਸਤਨਾਮ ਵਾਹਿਗੁਰੂ। ਪੱਲੇ ਕੱਖ ਨਹੀਂ ਇਹਦੇ, ਇਹ ਰੱਬ ਦੀਆਂ ਗੱਲਾਂ ਵੀ ਕਰਦਾ, ਇਹ ਕਥਾ ਕਹਾਣੀਆਂ ਵੀ ਸੁਣਦਾ, ਇਹ ਬਹੁਤ ਕੁਝ ਗਿਆਨ ਵੀ ਜਾਣਦਾ ਪੜ੍ਹ ਪੜ੍ਹ ਕੇ, ਪਰ ਜਦ ਉਸ ਤੋਲ 'ਤੇ ਇਸ ਮਨ ਨੂੰ ਪਾਈਏ ਤਾਂ ਇਹ ਫੇਰਾ ਹੈ ਨਾ, ਤਾਂ ਇਹ ਤਾਂ ਨਹੀਂ ਦੇ ਸਕਿਆ ਗੁਰੂ ਨੂੰ, ਉਹ ਤਾਂ ਸੰਸਾਰ ਨੇ ਖਾ ਲਿਆ। ਮਨ ਇਹਦੇ ਵੱਸ ਨਹੀਂ, ਸਾਰੀ ਉਮਰ ਹੋ ਗਈ ਇਹਨੂੰ ਇਹਨੂੰ ਟੰਗਿਆ ਪਿਆ ਸੂਲੀ 'ਤੇ ਇਸ ਮਨ ਨੇ। ਧਨ ਜਿਹਨਾਂ ਨੂੰ ਆਪਣੇ ਕਹਿੰਦਾ ਉਹਨਾਂ ਨੇ ਲੁੱਟ ਲਿਆ, ਇਹ ਤਾਂ ਨੰਗ ਧੜੰਗ ਫਿਰਦਾ, ਗੁਰੂ ਨੂੰ ਇਹਨੇ ਕੀ ਦੇਣਾ, ਆਖੋ ਸਤਨਾਮ ਵਾਹਿਗੁਰੂ। ਇਹ ਤਾਂ ਮੁਫਤ ਖੋਰ ਆਇਆ, ਮੁਫਤ 'ਚ ਸਭ ਕੁਝ ਲੱਭਦਾ ਪਰ ਇਹਨੂੰ ਮਿਲਣਾ ਨਹੀਂ, ਆਖੋ ਸਤਨਾਮ ਵਾਹਿਗੁਰੂ। ਇਹੋ ਜਿਹਾ ਤੀਰ ਮੇਰੇ ਪਾਤਸ਼ਾਹ ਨੇ ਮਾਰਿਆ, ਦਾਤਾ ਕੀ ਕਰਾਂ, ਇਹ ਮਨ ਝੁਕਦਾ ਨਹੀਂ। ਦੇਖਿਆ ਕਿਸੇ ਸੰਤਾਂ ਕੋਲ ਕਿਤੇ ਦਰਸ਼ਨ ਕਰਨ ਜਾਏ, ਇਹ ਫਿਰ ਆਪਣੀਆਂ ਡਿਗਰੀਆਂ ਦੱਸਦਾ, ਇਹ ਜੀ ਲੰਬਰਦਾਰ ਨੇ, ਇਹ ਜੀ ਸਾਬਕਾ ਸਰਪੰਚ ਨੇ, ਇਹ ਜੀ ਸਾਬਕਾ MLA ਨੇ, ਇਹ ਸਾਬਕਾ ਜੈਲਦਾਰ ਨੇ, ਇਹ ਸੰਤਾਂ ਨੂੰ ਜਾ ਕੇ ਦੱਸਦਾ। ਇਹਨੂੰ ਪੁੱਛੇ ਕਿ ਹਾ ਜਿਹੜੀਆਂ ਡਿਗਰੀਆਂ ਲਈ ਫਿਰਦਾ, ਸੰਤਾਂ ਨੇ ਇਹਦੇ ਤੋਂ ਕੀ ਲੈਣਾ, ਆਖੋ ਸਤਨਾਮ ਵਾਹਿਗੁਰੂ। ਅਸਲ 'ਚ ਇਹ ਦੱਸਣਾ ਚਾਹੁੰਦਾ ਵੀ ਠੀਕ ਹੈ ਤੁਹਾਨੂੰ ਮੱਥਾ ਤਾਂ ਟੇਕਿਆ, ਪਰ ਘੱਟ ਅਸੀਂ ਵੀ ਨਹੀਂ, ਅਸੀਂ ਵੀ ਇੱਕ ਚੀਜ਼ ਹਾਂ, ਆਖੋ ਸਤਨਾਮ ਵਾਹਿਗੁਰੂ। ਜਿੱਥੇ ਜਾ ਕੇ ਅਕਲ ਲੈਣੀ ਸੀ ਉੱਥੇ ਅਕਲਦਾਨ ਬਣਿਆ, ਇਹ ਆਖੋ ਸਤਨਾਮ ਵਾਹਿਗੁਰੂ। ਫਿਰ ਕੋਈ ਇਹੋ ਜਿਹਾ ਬਚਨ ਨਹੀਂ ਜਿਹੜਾ ਇਹ ਕਰੇ ਸੰਤਾਂ ਦੇ ਨਾਲ। ਪੁੱਛਣਾ ਤਾਂ ਇਹ ਸੀ ਵੀ ਗੁਰਮਤਿ ਦੀ ਸੋਝੀ ਕਿਵੇਂ ਆਵੇ, ਸਾਧ ਸੰਗਤ ਵਿੱਚ ਕਿਵੇਂ ਬੈਠਣਾ, ਮਨ ਨੂੰ ਸਮਰਪਿਤ ਕਿਵੇਂ ਕਰਨਾ, ਇਹ ਸਵਾਲ ਤਾਂ ਇਹ ਪੁੱਛਦਾ ਹੀ। ਆ ਜਿਹੜਾ ਵੀ ਆਉਂਦਾ, ਕਾਕੇ ਨੂੰ ਬੀਜਾ ਨਹੀਂ ਮਿਲਦਾ, ਗੁੱਡੀ ਨੂੰ ਬੀਜਾ ਨਹੀਂ ਮਿਲਦਾ, ਵੀ ਸੰਤ ਅੰਬੈਸੀ 'ਚ ਲੱਗੇ ਆ, ਆਖੋ ਸਤਨਾਮ ਵਾਹਿਗੁਰੂ। ਅੰਬੈਸੀ 'ਚ ਲੱਗਿਆ ਵੀ ਤੁਹਾਨੂੰ ਬੀਜਾ ਇਸ਼ੂ ਕਰੀ ਜਾਣ। ਉਹ ਇੱਕ ਵਾਰੀ ਇੱਕ ਸੱਜਣ ਉਹ ਅਰਦਾਸ ਕਰਕੇ ਹਟਿਆ, ਮੇਰੇ ਵਰਗਾ ਗ੍ਰੰਥੀ ਸਿੰਘ ਸੀ, ਅਸੀਂ ਉਹਨੂੰ ਪੁੱਛਿਆ ਇੱਕ ਪਾਸੇ ਕਰਕੇ ਵੀ ਤੂੰ ਅਰਦਾਸ ਕੀਤੀ ਹੈ ਵੀ ਇਹ ਵਿਦੇਸ਼ ਚਲਾ ਜਾਊ, ਵੀ ਤੈਨੂੰ ਭਰੋਸਾ ਹੈਗਾ ਤੂੰ ਅਰਦਾਸ ਕੀਤੀ ਹੈ? ਕਹਿੰਦਾ ਜੇ ਇੰਨੇ ਯੋਗੇ ਹੁੰਦੇ ਤਾਂ ਆਪ ਨਾ ਚਲ ਜਾਂਦੇ, ਆਖੋ ਸਤਨਾਮ ਵਾਹਿਗੁਰੂ। ਇਹੋ ਜਿਹਾ ਹਾਲ ਸਾਡਾ, ਇਹੋ ਜਿਹਾ ਰੱਬ ਨੂੰ ਅਸੀਂ ਲੱਭਦੇ ਫਿਰਦੇ ਹਾਂ। ਇਹਨੂੰ ਪੁੱਛੇ ਵੀ ਸੱਚ ਹੈ ਕੀ, ਆਓ ਮੈਂ ਜ਼ਰਾ ਅੱਗੇ ਚੱਲਾਂ, ਕੁਝ ਮਿੰਟ ਬਾਕੀ ਨੇ। ਕਹਿੰਦੇ ਪਾਤਸ਼ਾਹ ਇਹ ਮਨ ਵੱਸ ਨਹੀਂ ਆਉਂਦਾ, ਪਿਆਰਿਆਂ ਦੇ ਦੀਦਾਰ ਕਰਨ ਨਾਲ ਕੀ ਹੁੰਦਾ? ਫਿਰ ਪੁੱਛਿਆ ਸਵਾਲ ਪੀਰ ਬੁੱਧੂ ਸ਼ਾਹ ਨੇ, ਜਦੋਂ ਪਿਆਰਿਆਂ ਦੇ ਦਰਸ਼ਨ ਕਰੀਏ ਜੇ ਰੱਬ ਨਾ ਯਾਦ ਆਏ ਤੇ ਪਿਆਰਾ ਕਾਹਦਾ, ਆਖੋ ਸਤਨਾਮ ਵਾਹਿਗੁਰੂ। ਰਸਤੇ ਵਿੱਚ ਗੁਰਮੁਖ ਤੁਰੇ ਆਉਂਦੇ ਹੋਣ, ਤੁਸੀਂ ਪੁੱਛਦੇ ਹੋ ਵੀ ਤੁਸੀਂ ਸਿਨਮੇ ਤੋਂ ਆਏ ਹੋ, ਤੁਸੀਂ ਪੁੱਛਦੇ ਹੋ ਮੱਝ ਖਰੀਦ ਕੇ ਆਏ ਹੋ, ਤੁਸੀਂ ਇਹ ਪੁੱਛਦੇ ਹੋ ਕਿਤੇ ਸਤਸੰਗਤ ਤੋਂ ਆਏ ਹੋ ਜੀ, ਖਾਲਸਾ ਜੀ ਪਿਆਰੇ ਜੀ ਗੁਰਮੁਖੋ, ਤੁਸੀਂ ਸਤਸੰਗ 'ਚੋਂ ਆਏ ਹੋ, ਤੁਸੀਂ ਦੀਵਾਨ 'ਚੋਂ ਆਏ ਹੋ, ਤੁਸੀਂ ਧਰਮ ਅਸਥਾਨ 'ਚੋਂ ਆਏ ਹੋ, ਕਿਉਂਕਿ ਸੰਸਕਾਰ ਦੱਸਣਗੇ। ਇੱਕ ਵਾਰੀ ਕਹਿ ਦਿਓ ਵਾਹਿਗੁਰੂ। ਇਹ ਤਾਂ ਐਵੇਂ ਬਲੇਮ ਕਰਦਾ ਫਿਰਦਾ, ਇਹ ਤਾਂ ਇਲਜ਼ਾਮ ਲਾਉਂਦਾ ਵੀ ਕਿਸੇ ਨੇ ਕੀ ਕਰਨਾ। ਬੇੜਾ ਆਪਣਾ ਜਰਜਰਾ, ਕੀ ਕਹਿੰਦੇ ਨੇ ਕਬੀਰ, ਬੇੜਾ ਜਰਜਰਾ ਫੂਟੇ ਛੇਕ ਹਜ਼ਾਰ, ਡੂਬੇ ਡੂਬੇ ਤਿਰ ਗਏ ਡੂਬੇ ਜਿਨ ਸਿਰ ਪਾਰ। ਕਬੀਰ ਸਾਹਿਬ ਕਹਿੰਦੇ ਆਪਣਾ ਬੇੜਾ ਡੁੱਬਣ ਨੂੰ ਹੋਇਆ, ਹਜ਼ਾਰਾਂ ਛੇਕ ਨੇ ਇਹਦੇ ਵਿੱਚ, ਤੇ ਇਹ ਪਤਾ ਕੀ ਕਹਿੰਦਾ, ਕਹਿੰਦੇ ਦੋਸ਼ ਮਲਾਹਾਂ ਨੂੰ ਦਿੰਦਾ ਬੇੜੀ ਤਾਂ ਆਪਣੀ, ਬੇੜਾ ਬੈਠਾ ਹੈ ਉਹਦੇ 'ਚ ਹਜ਼ਾਰਾਂ ਛੇਕ ਨੇ। ਸ਼ਰਧਾ ਦੇ ਵਿੱਚ ਜਦ ਛੇਕ ਹੁੰਦੇ ਨੇ ਤੇ ਸੇਵਕ ਡੁੱਬ ਜਾਂਦਾ, ਓਏ ਦੁਨੀਆ ਦੇ ਲੋਕੋ, ਆਖੋ ਸਤਨਾਮ ਵਾਹਿਗੁਰੂ। ਜੋ ਸ਼ਰਧਾ ਕਰ ਸੇਵਕ, ਇੱਕੋ ਹੀ ਸ਼ਬਦ ਵਿੱਚ ਮੁਕਾ ਦਿੱਤਾ ਪਾਤਸ਼ਾਹ ਨੇ, ਜਿਹੜੇ ਸ਼ਰਧਾ ਕਰਕੇ ਸਿਮਰਦੇ ਨੇ
ਉਹਨਾਂ ਦਾ ਬੇੜਾ ਪਾਰ ਹੋ ਜਾਂਦਾ, ਇਹ ਗਰੰਟੀ ਹੈ ਬਾਦਸ਼ਾਹ ਕਹਿੰਦੇ। ਫਿਰ ਬੇਨਤੀ ਕੀਤੀ, ਮਹਾਰਾਜ ਕੀ ਕਰਾਂ ਇਹ ਮਨ, ਸਤਿਗੁਰ ਕਹਿੰਦੇ ਜਿਹੜੀ ਖੁਦੀ ਹੈ ਨਾ, ਉਹ ਜਿਹੜਾ ਪੀਰ ਅੰਦਰ ਸੀ ਉਹ ਹੁਣ ਟੱਠਦਾ ਜਾ ਰਿਹਾ, ਅੰਦਰ ਸੇਵਕ ਆ ਗਿਆ। ਸ਼ਰਧਾ ਦੇ ਵਿੱਚ ਜਿਹੜਾ ਸਵਾਲ ਉੱਠ ਕੇ ਆਉਂਦਾ ਉਹ ਸਮਰਪਣ ਕਰਨ ਨੂੰ ਹੀ ਹੁੰਦਾ। ਆਖੋ ਸਭਨਾ ਵਾਹਿਗੁਰੂ। ਫਿਰ ਸੁਣ ਲਓ, ਸ਼ਰਧਾ ਚੋਂ ਉੱਠਿਆ ਹੋਇਆ ਸਵਾਲ ਉਹ ਸਮਰਪਿਤ ਕਰਨ ਲਈ ਹੀ ਹੁੰਦਾ, ਕਿਉਂਕਿ ਰਸਤਾ ਨਹੀਂ ਨਜ਼ਰ ਆਉਂਦਾ, ਕਿਉਂਕਿ ਸਾਡੀ ਤਾਂ ਕੋਈ ਇੱਛਾ ਹੀ ਨਹੀਂ ਇਸ ਪਾਸੇ ਜਾਣ ਨੂੰ। ਤਾਂ ਐਵੇਂ ਆਉਣ ਜਾਣ ਬਣਾਇਆ ਅਸੀਂ, ਸਾਡੀ ਕਿਹੜੀ ਇੱਛਾ ਰੱਬ ਨੂੰ ਮਿਲਣੀ? ਦੱਸੋ ਤੁਸੀਂ, ਤੁਹਾਡੇ 'ਚੋਂ ਕੌਣ ਹੈ? ਤੁਹਾਡੇ 'ਚੋਂ ਜਿਹੜਾ ਕਹੇ ਮੈਂ ਰੱਬ ਨੂੰ ਮਿਲਣਾ ਦਾ ਪੁੱਤ, ਸ਼ਾਮ ਨੂੰ ਕਰਨਾ ਵੀ ਰੋਟੀ ਅੰਦਰ ਨਹੀਂ ਲੰਘਦੀ, ਤਾਂ ਜੇ ਕਿਤੇ ਇਹ ਮਨ ਨੂੰ ਕਹੇ ਮਨਾ, ਸਾਰਾ ਜੀਵਨ ਮਿਲ ਬੀਤ ਗਿਆ, ਅਜੇ ਪਰਮੇਸ਼ੁਰ ਦੇ ਦੀਦਾਰ ਨਹੀਂ ਹੋਏ, ਸਤਿਗੁਰ ਦੇ ਦੀਦਾਰ ਨਹੀਂ ਹੋਏ, ਰੋਟੀ ਛੱਡ ਦੇਣੀ ਹੈ? ਪੁੱਤ ਜਿੰਨਾ ਪਿਆਰ ਵੀ ਹੈ ਨਹੀਂ ਇਹਦੇ ਅੰਦਰ, ਗੱਲਾਂ ਇਹ ਰੱਬ ਨੂੰ ਮਿਲਣ ਦੀਆਂ ਕਰਦਾ। ਆਖੋ ਸਤਨਾਮ ਵਾਹਿਗੁਰੂ। ਪਖੰਡ ਨਾਲ ਗੱਲ ਨਹੀਂ ਬਣਦੀ ਪਾਤਸ਼ਾਹ ਕਹਿੰਦੇ, ਕਰਮ ਧਰਮ ਪਾਖੰਡ ਜੋਤੀ ਸੈ। ਫਿਰ ਸੁਣਨਾ ਜ਼ਰਾ, ਕਰਮ ਧਰਮ ਪਾਖੰਡ ਜੋਤੀ ਸੈ, ਤਿੰਨ ਜਮ ਜਾ ਗਾਤੀ ਲੂਟੈ। ਨਿਰਵਾਣ ਕੀ, ਨਿਰਵਾਣ ਕਹਿੰਦੇ ਬਗੈਰ ਇੱਛਾ ਤੋਂ, ਬਗੈਰ ਇੱਛਾ ਤੋਂ ਉਹਦੇ ਗੁਣ ਗਾ। ਨਿਰਵਾਣ ਕੀਰਤਨ ਗਾਵੋ ਕਰਤੇ ਗਾ, ਨਿਮਕ ਸਿਮਰਤ ਜਿਤ ਛੂਟੈ। ਨਿਮਕ ਕਹਿੰਦੇ ਨੇ ਅੱਖ ਦੇ ਫਰਾਕੇ ਚ ਮੁਕਤੀ ਮਿਲ ਜਾਊ, ਛੁਟਕਾਰਾ ਹੋ ਜਾਊ, ਪਰ ਇਹ ਤੂੰ ਇਹ ਕਰਮ ਧਰਮ ਪਖੰਡ ਜਿਹੜੇ ਆ ਇਹਨੂੰ ਛੱਡ ਦੇ, ਇਹਦੇ ਨਾਲ ਪਰਮਾਤਮਾ ਨਹੀਂ ਮਿਲਦਾ, ਸੰਸਾਰ ਤੇ ਖੁਸ਼ ਹੋ ਜਾਂਦਾ। ਦਾਦਾ ਜੀ, ਇਸ ਖੁਸ਼ੀ ਨੂੰ, ਇਸ ਖੁਦੀ ਨੂੰ ਕਿਵੇਂ ਮਾਰਿਆ ਜਾਏ? ਉਹ ਜਿਹੜਾ ਪ੍ਰਕਾਸ਼, ਜਦ ਅਖੰਡ ਪ੍ਰਕਾਸ਼, ਅਚਲ ਮੂਰਤ ਅਨਭਾਵ ਪ੍ਰਕਾਸ਼, ਕਦੇ ਦੇਖਿਆ? ਜੇ ਦੇਖਿਆ ਤਾਂ ਐਸੀ ਗੱਲ ਨਹੀਂ ਵੀ ਸੰਗਤ 'ਚ ਕਿਸੇ ਨੇ ਵੀ ਨਹੀਂ ਦੇਖਿਆ ਹੁੰਦਾ। ਗੁਰਮੁਖ ਆਉਂਦੇ ਨੇ ਭੰਵਰਿਆਂ ਦੀ ਤਰ੍ਹਾਂ ਹੁੰਦੇ ਨੇ, ਜਿਵੇਂ ਫੁੱਲਾਂ 'ਚੋਂ ਵਾਸ਼ਨਾ ਲੈ ਕੇ ਉੜ ਜਾਂਦੇ ਨੇ, ਇਵੇਂ ਹੀ ਗੁਰਮੁਖ ਜਦ ਆਉਂਦੇ ਨੇ ਸਾਧ ਸੰਗਤ ਵਿੱਚ, ਅਡੋਲ ਹੀ ਆਉਂਦੇ ਨੇ, ਬੈਠ ਕੇ ਗੁਰੂ ਚਰਨਾਂ ਵਿੱਚ ਰਸ ਲੈ ਕੇ ਬਾਣੀ ਦਾ ਚਲੇ ਜਾਂਦੇ ਨੇ, ਉੱਥੇ ਹੀ ਉਸ ਸਰੋਵਰ ਦੇ ਵਿੱਚ ਡੱਡੂ ਰਹਿੰਦਾ, ਉਹ ਗੰਦਗੀ ਖਾਂਦਾ। ਆਖੋ ਸਤਨਾਮ ਵਾਹਿਗੁਰੂ। ਆਉਂਦੇ ਤਾਂ ਭੰਵਰੇ ਵੀ ਸਰੋਵਰ 'ਚ ਨੇ, ਆਉਂਦੇ ਡੱਡੂ ਵੀ ਸਰੋਵਰ 'ਚ ਨੇ, ਪਰ ਉਹ ਗੰਦਗੀ ਅਤੇ ਕਾਈ ਟਿੱਡੀਆਂ ਖਾਂਦਾ, ਉਹ ਖਾਂਦਾ। ਬਗਲੇ ਵੀ ਆਉਂਦੇ ਨੇ, ਹਾਲਾਂਕਿ ਦੋਨਾਂ ਦਾ ਰੰਗ ਇੱਕੋ ਜਿਹਾ, ਹੰਸ ਅਤੇ ਬਗਲਿਆਂ ਦਾ, ਪਰ ਸੁਰਤੀ ਵੱਖੋ ਵੱਖਰੀ ਹੈ। ਉੱਥੇ ਹੀ ਹੰਸ ਬੈਠੇ ਨੇ ਮੋਤੀ ਚੁਗਦੇ ਨੇ, ਉੱਥੇ ਹੀ ਬਗਲਾ ਬੈਠਾ ਸੁਰਤ ਵਿਗੜੀ ਹੋਈ ਆ, ਕੀੜੇ ਖਾਂਦਾ ਚੱਕ ਚੱਕ। ਆਖੋ ਸਤਨਾਮ ਵਾਹਿਗੁਰੂ। ਕੁਛ ਲੈਣਾ ਦੇਣਾ ਨਹੀਂ ਹੁੰਦਾ ਬਗੈਰ ਕਿਸੇ ਗੱਲ ਤੋਂ ਪੁੱਛੀ ਜਾਣ ਕੇ, ਇੱਥੇ ਪੈਸੇ ਕਿੰਨੇ ਚੜ੍ਹਦੇ ਆ, ਇਹਨੂੰ ਗਿਣਦਾ ਕੌਣ ਆ, ਇਹਨੂੰ ਰੱਖਦਾ ਕੌਣ ਆ, ਇਹਨੂੰ ਪੁੱਛੇ ਵੀ ਤੂੰ ਇਹਦੇ ਲਈ ਆਇਆ? ਆਖੋ ਸਤਨਾਮ ਵਾਹਿਗੁਰੂ। ਅਸਲ 'ਚ ਮਾਇਆ ਲਈ ਯਮਕਦਾ ਫਿਰਦਾ, ਇਹਨੂੰ ਤਰਲੇ ਮਾਰਦਾ ਫਿਰਦਾ, ਇਹ ਤਾਂ ਰੱਬ ਦੇ ਪਿਆਰਿਆਂ ਦੇ ਪੈਰਾਂ ਥੱਲੇ ਰੁਲਦੀ ਫਿਰਦੀ। ਆਖੋ ਸਤਨਾਮ ਵਾਹਿਗੁਰੂ। ਰੱਬ ਦੇ ਪਿਆਰਿਆਂ ਥੱਲੇ ਪੈਰਾਂ ਥੱਲੇ ਰੁਲਦੀ ਫਿਰਦੀ ਆ, ਪਰ ਜਦ ਤੱਕ ਸੀਸ ਗੁਰੂ ਚਰਨਾਂ ਵਿੱਚ, ਸੁਰਤ ਗੁਰੂ ਚਰਨਾਂ ਵਿੱਚ ਰਹਿੰਦੀ ਆ, ਉਦੋਂ ਤੱਕ ਮਾਇਆ ਪੈਰਾਂ 'ਚ ਰੁਲਦੀ ਆ, ਜਦ ਇਹਦੀ ਸੁਰਤ ਵੀ ਮਾਇਆ 'ਚ ਚਲੀ ਜਾਂਦੀ ਇਹ ਵੀ ਰੁਲ ਜਾਂਦਾ। ਆਖੋ ਸਤਨਾਮ ਵਾਹਿਗੁਰੂ। ਬੇਨਤੀ ਕੀਤੀ, ਕਿਸੇ ਮਹਾਂਪੁਰਖ ਦਾ ਦੀਦਾਰ ਕਿਵੇਂ ਕੀਤਾ ਜਾਏ? ਤੇ ਪਾਤਸ਼ਾਹ ਕਹਿੰਦੇ ਨੇ ਕਿਸੇ ਮਹਾਂਪੁਰਖ ਦੀ ਸ਼ਰਨ ਵਿੱਚ ਜਾ, ਤਾਂ ਕਿ ਤੈਨੂੰ ਪਤਾ ਲੱਗੇ। ਇਹ ਕਹਿੰਦਾ ਮੈਨੂੰ ਆਪਣੇ ਆਪ ਨੂੰ ਗਿਆਨ ਬਹੁਤ ਆ। ਆਖੋ ਸਤਨਾਮ ਵਾਹਿਗੁਰੂ। ਦਾ ਬੰਦਾ ਕਹਿੰਦਾ ਵੀ ਕਿਸੇ ਨੂੰ ਕੀ ਲੋੜ ਆ ਪੁੱਛਣ ਦੀ, ਇਹਨੂੰ ਪੁੱਛ ਕੋਈ ਨਾ। ਸੱਜਣ, ਪੁਰਾਣਾ ਜ਼ਮਾਨਾ ਸੀ, ਰੇਲ ਗੱਡੀ 'ਤੇ, ਰੇਲਵੇ ਸਟੇਸ਼ਨ ਤੋਂ ਉੱਤਰੇ, ਰੇਲ ਗੱਡੀ ਤੋਂ ਉੱਤਰੇ, ਪੜ੍ਹੇ ਲਿਖੇ ਬੰਦੇ ਸੀ, ਪੰਜ ਸੱਤ ਜਣੇ। ਕੀ ਹੋਇਆ? ਤੁਰੇ ਜਾਂਦੇ ਆ, ਇੱਕ ਸੱਜਣ ਕਹਿੰਦਾ ਵੀ ਕਿਸੇ ਤੋਂ ਪੁੱਛ ਲਓ, ਨਵੀਂ ਜਗ੍ਹਾ ਜਾਣਾ, ਕੋਈ ਰਸਤਾ ਹੀ ਪੁੱਛ ਲਓ। ਇੱਕ 16 ਸਾਲ ਦਾ ਬੱਚਾ ਭੇਡਾਂ ਚਰਾ ਰਿਹਾ ਸੀ, ਨੇੜੇ ਸੁਣ ਰਿਹਾ ਸੀ ਇਹਨਾਂ ਨੂੰ। ਇੱਕ ਵਿੱਚੋਂ ਕਹਿੰਦਾ ਅਸੀਂ ਕਿਹੜਾ ਅਨਪੜ੍ਹ,
ਅਸੀਂ ਕਿਹੜਾ ਅਨਪੜ੍ਹ ਹਾਂ, ਸਾਨੂੰ ਪਤਾ ਨਹੀਂ ਰਸਤੇ ਤੋਂ ਚਲੇ ਜਾਵਾਂਗੇ। ਅੱਗੇ ਥੋੜ੍ਹੀ ਦੂਰ ਹੀ ਗਏ ਸੀ, ਉੱਥੇ ਕਰੋਸਿੰਗ ਸੀ ਜਿੱਥੋਂ ਮੁੜਨਾ ਸੀ। ਉਹ ਕੁਦਰਤੀ ਤੂਫਾਨ ਆ ਕੇ ਉੱਥੇ ਜਿਹੜਾ ਫੱਟਾ ਟੰਗਿਆ ਸੀ ਕਰੋਸਿੰਗ 'ਤੇ, ਬੋਰਡ ਲੱਗਾ ਸੀ, ਉਹ ਡਿੱਗਿਆ ਸੀ। ਹੁਣ ਇਹਨਾਂ ਨੂੰ ਪਤਾ ਨਾ ਲੱਗੇ ਵੀ ਕਿੱਧਰ ਨੂੰ ਜਾਣਾ। ਇਹ ਵਾਪਸ ਮੁੜ ਆਏ ਅਤੇ ਇੱਕ ਵਿੱਚੋਂ ਕਹਿੰਦੇ, ਯਾਰ ਕਿਸੇ ਨੂੰ ਪੈਸੇ ਪੂਸੇ ਦੇ ਕੇ ਪੁੱਛ ਲਾਂਗੇ, ਆਖੋ ਸਤਨਾਮ। ਵਾਹਿਗੁਰੂ ਕਹਿੰਦੇ, ਬੇਟਾ ਸਾਨੂੰ ਉਸ ਪਿੰਡ ਦੀ ਦਾ ਰਸਤਾ ਦੱਸ ਦੇ। ਉਹ ਸੁਣਦਾ ਸੀ, ਕਹਿੰਦਾ ਤੁਸੀਂ ਤਾਂ ਪੜ੍ਹੇ ਲਿਖੇ ਆ, ਆਖੋ ਸਤਨਾਮ। ਵਾਹਿਗੁਰੂ ਤੁਸੀਂ ਤਾਂ ਪੜ੍ਹੇ ਲਿਖੇ ਆ। ਕਹਿੰਦਾ ਪੈਸੇ ਲੈ ਲਾ, ਪੈਸੇ ਲੈ ਲਾ ਫਿਰ ਦੱਸ ਦੇ। ਕਹਿੰਦਾ ਹੈ ਸੀ ਮਾਏ ਨੇ ਤੁਹਾਡੀ ਮੱਤ ਮਾਰੀ ਆ, ਆਖੋ ਸਤਨਾਮ। ਵਾਹਿਗੁਰੂ ਜਿਹੜੀ ਰਸਤਾ ਨਹੀਂ ਪੁੱਛਣ ਦਿੰਦੀ, ਸ਼ਰਧਾ ਨਾਲ ਕੋਈ ਜਾਵੇ ਸਤਿਗੁਰ ਕੋਲ, ਜਾਵੇ ਰੱਬ ਦੇ ਪਿਆਰਿਆਂ ਕੋਲ ਜਾਵੇ, ਕਦੇ ਹੋ ਸਕਦਾ ਵੀ ਰਸਤਾ ਜਿਹੜਾ ਬੰਦ ਹੈ ਪਤਾ ਨਾ ਲੱਗੇ। ਸਤਿਗੁਰ ਕਹਿੰਦੇ ਕਿਸੇ ਮਹਾਂਪੁਰਖ ਦੀ ਜਾ ਕੇ ਸੰਗਤ ਕਰੋ। ਪੀਰ ਬੁੱਧੂ ਸ਼ਾਹ ਨੂੰ ਕਹਿੰਦੇ, ਕਹਿੰਦੇ ਪਾਤਸ਼ਾਹ ਹੁਣ ਹੋਰ ਕੌਣ ਮਹਾਂਪੁਰਸ਼ ਹੈ ਤੁਹਾਡੇ ਤੋਂ ਬਗੈਰ, ਆਖੋ ਸਤਨਾਮ। ਵਾਹਿਗੁਰੂ ਬਸ ਕਿਤੇ ਭਰੋਸਾ ਟਿਕਦਾ, ਭਰੋਸਾ ਹੀ ਨਹੀਂ ਇਹਦਾ ਟਿਕਦਾ, ਕਹਿ ਦਿਓ ਸਤਨਾਮ। ਵਾਹਿਗੁਰੂ ਭਰੋਸਾ, ਭਰੋਸੇ ਦਾ ਮਤਲਬ ਕੀ ਭਰੋਸਾ, ਹਰ ਸਾਹ ਉਹਦੇ ਲਈ ਫਿਰ ਭਰੇ। ਇਹ ਤਾਂ ਨਿਆਣਿਆਂ ਲਈ ਵੱਖ ਸਾਹ ਭਰਦਾ, ਘਰ ਵਾਲੀ ਲਈ ਵੱਖ ਭਰਦਾ, ਘਰ ਵਾਲੇ ਲਈ ਵੱਖ ਭਰਦਾ, ਰਿਸ਼ਤੇਦਾਰਾਂ ਲਈ ਵੱਖ ਭਰਦਾ। ਇਹ ਤਾਂ ਹੌਕੇ ਮਾਰ ਮਾਰੀ ਇਹਦਾ ਬੁਰਾ ਹਾਲ ਹੋਇਆ, ਇਹਨੇ ਰੱਬ ਨੂੰ ਕੀ ਜਪਣਾ, ਇਹਨੇ ਨਾਮ ਕੀ ਜਪਣਾ, ਇਹਦਾ ਹਾਲ ਤਾਂ ਪੁੱਛੋ ਕੀ ਆ, ਇਹਦਾ ਹਾਲ ਬਹੁਤ ਮਾੜਾ।